रोजाना लोक नाल टीवी का स्पैशल प्रोग्राम लुकमा सच देख रहे हो तुसी ते मैं हाँ सुखविंदर सिंह सिद्धू प्रोग्राम दे विच रह के हाजिर हाँ। पंजाब की सियासत दे नाल जुड़िया वड्डा ते लुकमा सच गलबात करांगे कि कैप्टन अमरिंदर सिंह अते उन्हां दे बागी धड़े दे विच खिचोतान लगातार जारी है। बागी धड़े दे विच सुखजिंदर सिंह रंधावा, तृप्त जिंदर सिंह बाजवा, सुखविंदर सिंह सुख सरकारिया, चरणजीत सिंह चन्नी अते होर भी कई विधायक जिहड़े आ ओह मौजूद ने जिन्हां दी मंग है कि कैप्टन अमरिंदर सिंह नूं मुख्यमंत्री दे अहुदे तों हटाया जावे। तां उधर गलबात करिए तां हरीश रावत होरां नूं जदों इह मिलन गए सारे जणे इह मंग लै के तां हरीश रावत दा जिहड़ा वड्डा उधरों बयान आ गया ओह कहिंदे कि मुख्यमंत्री तां इही रहिणगे, चेहरा भी इही होएगा 2022 दे विच ते इहनां दी अगवाई दे विच ही जिहड़ियां चोणां ने ओह लड़ियां जाणगियां। तां हुण असीं इस प्रोग्राम दे विच इक वड्डी तुहानूं जानकारी देण जा रहे हां, एक्सक्लूसिव जानकारी तुहानूं देण जा रहे हां कि असल दे विच नवजोत सिंह सिद्धू चेहरा होणगे जां कैप्टन अमरिंदर सिंह चेहरा होणगे, क्योंकि लोकां दे अंदर बहुत सारी दुचित्ती बनी हुई है कि कांग्रेस दे विच जो आपसी काटो कलेश चल रहा है उहदे विच जितेगा कौन, उहदे विचों मैदान दे विच नितरेगा कौन, उहदे इन्हां दोवां चेहरिआं दे उत्ते हाईकमान किस ते भरोसा जता रही है, लोग किसते भरोसा जिताने की कोशिश कर रहे हैं, वह सारिया गल्लां बातां असीं इस प्रोग्राम दे विच दसण जा रहे हैं। हालांकि साडियां कोई कयास राईयां नहीं ने, एक बार फिर तो दस दईए कि जो असीं इस प्रोग्राम दे विच गल्लबात ते जानकारी देण जा रहे हैं वह सही ते सटीक जानकारी है। उही बंदे की मीटिंग हुई है सोनिया गांधी अते हाईकमान दे नाल, जिहड़ा बंदा हरीश रावत इंचार्ज के तौर पर पंजाब दे विच काम कर रहा, तो उही कह रहा सी कि कैप्टन अमरिंदर सिंह जिहड़े आ उही चेहरा होणगे, उही मुख्यमंत्री होणगे। हुण उही जिहड़े आ किवें हाईकमान दे नाल मीटिंग तो बाद बदलदे नजर आ रहे ने, किस तरीके दे नाल बदलदे ने, उह सारियां गल्लां बातां तुहानूं इस प्रोग्राम दे विच दसांगे। पंजाब कांग्रेस की स्थिति नूं समझण दे लई, पंजाब कांग्रेस की सियासत नूं समझण दे लई, पंजाब कांग्रेस के अंदर जो खिचोतान चली हुई है उहनूं पूरे तरीके दे नाल समझण दे लई तुहानूं जिहड़ा इह सारा प्रोग्राम देखना बहुत जरूरी है, क्योंकि एक गल इस प्रोग्राम दे विच इंपॉर्टेंट होगी। मेरे नाल मौजूद रहणगे प्रोफेसर मनजीत सिंह अणखी साहब, सब तो पहला स्वागत करांगे। अणखी साहब स्वागत है प्रोग्राम दे विच। बहुत बहुत धन्यवाद जी। अणखी साहब किवें देखदे हो, पहला तां हरीश रावत बयान देता उन्होंने कहिंदे कि मुख्यमंत्री तां कहिंदे कैप्टन अमरिंदर सिंह ही होणगे भाई, ते चेहरा भी कैप्टन अमरिंदर सिंह होणगे, ते जिहड़ा अगवाई भी उन्हां दी ही होगी, कहिंदे चोणां जिहड़ियां 2022 दे विच होणियां ने। पर हुण जदों मिल के आए हाईकमान नूं तां सोनिया गांधी नूं मिले, राहुल गांधी नूं मिले, तां एक इंटरव्यू होया उन्हां दा, इंटरव्यू दे विच ओह सारियां गल्लां जिहड़ियां खोलदे हुए दिखाई दित्ते, बदलदे हुए दिखाई दित्ते, उस बयान तों जिहदे विच ओह कहिंदे सीगे कि कैप्टन अमरिंदर सिंह दे हक दे विच बयान दित्ता सी अगवाई उन्हां दी होऊ, मुख्यमंत्री ओह होणगे, उस बयान तों ओह बदले नहीं। बदल के बयान दित्ता की है ते किस तरीके दे नाल ते क्यों बदलिया गया यह बयान, बयान असल च है की है, अपने जो पत्ते ने खोले है, पत्ते इस तरीके खोले कि उसने ये गल कही कि मैं कोई भी अजिहा बयान जरा नहीं दिता, जेकर बयान मुख्यमंत्री कैप्टन अमरिंदर सिंह 2022 दी चोणां दे विच होणगे वह कहें कि मैं एक परंपरा जी कांग्रेस की रही है उस परंपरा के आधार पर केवल मैं गल बयान की है, मैं दावा नहीं किया, एक गल खास तौर पर नोट करने वाली कि दावा नहीं किया, केवल और केवल गल की कि जिस तरीके की कांग्रेस की परंपरा जेकर मुख्यमंत्री हुण हैगा तो उह ही अगे उहदी अगवाई च चोणां लड़ियां जांदियां। पर नवजोत सिद्धू के संदर्भ च कहते मैं कोई गल ही नहीं की, तो यह कांग्रेस हाईकमान ने यह जो फैसला करना, प्रभाव के बयान बदल सकन जां स्थितियां बदल सकन, कई बार व्यक्ति यह भुलेखा पै जांदा क्योंकि यह भुलेखा हरीश रावत ने जिहड़ा यह बयान दिता यह शायद उन्हां मंत्री जिहड़े उदन देहरादून गए दिल्ली की बजाय, तो हरीश रावत को इस तरीके लगन लग पाया कि शायद मैं कांग्रेस हाईकमान का दूजा रूप हाँ, इस करके उन्होंने वालों अजिहा जिहड़ा बयान उस वक्त उन्होंने बाहर आके उतार दिता, तो बड़ी एक जिहड़ी कंट्रोवर्सी जिहड़ी पंजाब दे विच जिहड़ी उन्होंने इस बयान करके पैदा हो गई। तो बेशक उन्होंने अपनी
जिहड़ी स्थिति आ उह साफ कर दित्ती और नाल ही नाल नवजोत सिद्धू दे संबंध दे विच जां उहदे प्रसंग दे विच जिहड़े लोकां दे विचकार एक होर तरीके दा आविश्वास जां जिहड़ा पाया जा रहा सी उह वी जिहड़े बदल नहीं छकदे उह पूर्ण तौर ते साफ हो गए ने कि नवजोत सिद्धू दी जिहड़ी हाई कमान दीआं नज़रां विच जिहड़ी पहलां स्थिति सी उह अज वी उसे तरह ही आ और दर्शनी घोड़ा नहीं आ। जेकर हाई कमान ने उहनूं पीपीसी दी चेयरमैनी जां प्रधानगी पद दित्ता तां कुछ सोच के दित्ता ते अज वी पूर्ण तौर ते कांग्रेस हाई कमान उहदी पिठ ते खलोती आ ते 2022 दीआं जिहड़ियां चोणां ने ਉਹ ਕਾਂਗਰਸ ਪ੍ਰਧਾਨ ਦੀ ਅਗਵਾਈ ਦੇ ਵਿੱਚ ਰਚੀਆਂ ਲੜੀਆਂ ਜਾਣਗੀਆਂ ਨਾ ਕਿ ਕੈਪਟਨ ਅਮਰਿੰਦਰ ਸਿੰਘ ਹੋਣਾ ਦੀ ਉਹ ਸਾਥੀ ਜ਼ਰੂਰ ਹੋਣਗੇ ਕੈਪਟਨ ਅਮਰਿੰਦਰ ਸਿੰਘ ਹੋਣੀ ਉਸ ਟੀਮ ਦਾ ਹਿੱਸਾ ਜ਼ਰੂਰ ਹੋਣਗੇ ਪਰ ਉਸ ਦੇ ਜਿਹੜੇ ਮੋਢੀ ਨੇ ਉਹ ਦਰਸ਼ਨੀ ਘੋੜਾ ਨਵਜੋਤ ਸਿੱਧੂ ਨਹੀਂ ਇੱਕ ਕਾਰਜਸ਼ੀਲ ਘੋੜੇ ਦੇ ਰੂਪ ਦੇ ਵਿੱਚ ਉਹ ਸਾਹਮਣੇ ਆਵੇਗਾ ਜਿਹੜੀਆਂ 2022 ਦੀਆਂ ਚੋਣਾਂ ਜਿਹੜੀਆਂ ਹੋਣਗੀਆਂ। ਮੈਂ ਤੁਹਾਨੂੰ ਇੱਕ ਹੋਰ ਗੱਲ ਹਰੀਸ਼ ਰਾਵਤ ਦੇ ਜਿਹੜਾ ਬਿਆਨ ਸੀ ਜਦੋਂ ਉਹਦੀ ਆਪਾਂ ਬਿਆਨ ਨੂੰ ਦੇਖਿਆ ਤਾਂ ਉਹਦੀਆਂ 2-3 ਗੱਲਾਂ ਉਹਨੇ ਬੜੀਆਂ ਗੱਲਾਂ ਕੀਤੀਆਂ। ਕਹਿੰਦਾ ਕਿ ਕਿਸੇ ਕਿਸਮ ਦਾ ਕੋਈ ਮੰਤਰੀ ਕੈਪਟਨ ਅਮਰਿੰਦਰ ਸਿੰਘ ਔਰ ਨਵਜੋਤ ਸਿੱਧੂ ਦੇ ਵਿਚਕਾਰ ਕਿਸੇ ਕਿਸਮ ਦਾ ਕੋਈ ਮਤਭੇਦ ਨਹੀਂ ਪਾਏ ਜਾ ਰਹੇ, ਕੋਈ ਵਜ਼ੀਰਾਂ ਦੇ ਵਿੱਚ ਨਹੀਂ ਪਾਏ ਜਾ ਰਹੇ, ਤਾਂ ਉਹਨੇ ਨਾ ਇੱਕ ਟੈਕਨੀਕਲ ਜੀ ਲਾਈਨ ਬੋਲੀ। ਕਹਿੰਦਾ ਕਿ ਜਿਹੜੇ ਪੰਜਾਬੀ ਲੋਕ ਨੇ ਇਹ ਦਿਲ ਤੋਂ ਜ਼ਿਆਦਾ ਕੰਮ ਲੈਂਦੇ ਆ ਅਤੇ ਦਿਮਾਗ ਤੋਂ ਘੱਟ ਲੈਂਦੇ ਆ, ਕਿ ਦਿਲ ਤੋਂ ਜ਼ਿਆਦਾ ਸੋਚਦੇ ਆ ਅਤੇ ਦਿਮਾਗ ਤੋਂ ਘੱਟ ਸੋਚਦੇ ਆ, ਅਤੇ ਇਹ ਭਾਵਕ ਜ਼ਿਆਦਾ ਨੇ। ਦੂਜਾ ਸ਼ਬਦ ਉਹਨੇ ਭਾਵਕ ਕਿਹਾ ਕਿ ਬੋਲ ਜ਼ਿਆਦਾ ਲੈਂਦੇ ਨੇ, ਕਿਉਂਕਿ ਪੰਜਾਬੀ ਉਹ ਪੰਜਾਬੀ ਕਿਹੜਾ ਕਿ ਜਿਹੜਾ ਪੰਗਾ ਨਾ ਲਵੇ, ਪੰਗਾ ਸ਼ਬਦ ਉਹਨਾਂ ਨੇ ਮਤਲਬ ਵਰਤਿਆ, ਤਾਂ ਸ਼ਾਇਦ ਉਹਨਾਂ ਦੀ ਜਿਹੜੀ ਭਾਵਨਾ ਸੀ ਉਹ ਕੁਝ ਹੋਰ ਤਰੀਕੇ ਦੀ ਜਾਂ ਕਿਸੇ ਸ਼ਬਦ ਨਾਲ ਮਜ਼ਾਹੀਆ ਤਰੀਕੇ ਨਾਲ ਜਾਂ ਲਾਈਟ ਹਾਰਟਡ ਮੂਡ ਦੇ ਨਾਲ ਉਹਨਾਂ ਨੇ ਇਹ ਗੱਲ ਜਿਹੜੀ ਉਹਨਾਂ ਨੇ ਬਿਆਨ ਕੀਤੀ ਕਿ ਪਹਾੜੀ ਲੋਕ ਜਿਹੜੇ ਨੇ ਉਹ ਪੰਜਾਬ ਦੇ ਮੁਕਾਬਲੇ ਠੰਡੇ ਨੇ। ਪਰ ਮੈਂ ਸੁਖਵਿੰਦਰ ਜੀ, ਮੈਨੂੰ ਵੈਸੇ ਬੜਾ ਉਸ ਵਕਤ ਅਚੰਭਾ ਜਿਹਾ ਲੱਗਾ ਕਿਉਂਕਿ ਇੱਕ ਜ਼ੁਰਮੇਵਾਰ ਬੰਦਾ ਜਿਹੜੀ ਚੇਅਰ 'ਤੇ ਹੈਗੇ ਜੇ, ਬੇਸ਼ੱਕ ਜੇਕਰ ਤੁਸੀਂ ਪ੍ਰੈਸ ਨਾਲ ਗੱਲ ਕਰ ਰਹੇ ਜੀ, ਮੀਡੀਆ ਨਾਲ ਗੱਲ ਕਰ ਰਹੇ, ਤਾਂ ਫਿਰ ਤੁਹਾਡੀ ਆ ਬੋਲਾਂ 'ਚ ਇੱਕ ਪ੍ਰੋੜਤਾ ਜਿਹੜੀ ਆ ਉਹ ਨਜ਼ਰ ਆਉਣੀ ਚਾਹੀਦੀ ਆ, ਕੋਈ ਵੀ ਵਿਅਕਤੀ ਹੋਵੇ। ਤਾਂ ਪੰਜਾਬ ਪੰਗਾ ਜਾਂ ਗੱਲ ਦਿਲ ਤਾਂ ਦਿਮਾਗ ਦੀ ਗੱਲ ਨਹੀਂ ਆ, ਹਮੇਸ਼ਾ ਪੰਜਾਬ ਜਿਸ ਤਰ੍ਹਾਂ ਪ੍ਰੋਫੈਸਰ ਪੂਰਨ ਸਿੰਘ ਕਹਿੰਦਾ ਕਿ ਪੰਜਾਬ ਵਸਦਾ ਗੁਰੂਆਂ ਦੇ ਨਾਮ 'ਤੇ, ਤਾਂ ਪੰਜਾਬ ਗੁਰੂਆਂ ਦੇ ਨਾਮ 'ਤੇ ਵਸਦਾ, ਅਤੇ ਗੁਰੂ ਉਹ ਨੇ ਜਿਹੜੇ ਮੀਰੀ ਦੇਵੀ ਔਰ ਪੀਰੀ ਦੇਵੀ, ਦੋਵੇਂ ਕੋਨਸੈਪਟ ਜਿਹੜੇ ਨਾਲੋਂ ਨਾਲ ਲੈ ਕੇ ਚੱਲਦੇ ਨੇ। ਦਿਲ ਦਿਲ ਹੈਗਾ ਤਾਂ ਦਿਮਾਗ ਵੀ ਹੈਗਾ। ਹਰੀਸ਼ ਰਾਵਤ ਦਾ ਇਹ ਬਿਆਨ ਜਿਹੜਾ ਸੀ ਮੈਨੂੰ ਵੈਸੇ ਬੜਾ ਹੋਰ ਤਰੀਕੇ ਨਾਲ ਲੱਗਾ। ਚਲੋ ਉਹਨਾਂ ਨੇ ਕਿਸੇ ਵੀ ਮੂਡ 'ਚ ਉਹਨਾਂ ਨੇ ਕਹਿ ਦਿੱਤਾ ਕਿ ਕਹਿੰਦੇ ਕਿ ਮੈਂ ਤਾਂ ਕਰਕੇ ਦੋਵਾਂ ਨੂੰ ਮਨਾਉਣ ਗਿਆ, ਜੇਕਰ ਇਹੋ ਜਿਹੀਆਂ ਗੱਲਾਂ ਨਾ ਕਰਾਂ ਤਾਂ ਸ਼ਾਇਦ ਮੈਨੂੰ ਕੋਈ ਰੋਟੀ ਵੀ ਨਾ ਖਵਾਵੇ। ਚਲੋ ਉਹਨਾਂ ਨੇ ਮਜ਼ਾਹੀਆ ਲਿਆ 'ਚ ਇਹ ਗੱਲ ਕੀਤੀ, ਪਰ ਮੈਂ ਆਪਣੇ ਦਰਸ਼ਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜੋ ਹਰੀਸ਼ ਰਾਵਤ ਦੇ ਬਿਆਨਾਂ 'ਚ ਜਿਹੜਾ ਯੂ ਟਰਨ ਲਿਆ, ਯੂ ਟਰਨ ਲੈਂਦੇ ਆ ਪੂਰਨ ਤੌਰ 'ਤੇ ਜਿਹੜੀ ਸਥਿਤੀ ਹੈ ਉਹ ਪੂਰਨ ਤੌਰ 'ਤੇ ਨਵਜੋਤ ਸਿੱਧੂ ਦੇ ਹੱਕ ਦੇ ਵਿੱਚ ਬਹਾਲ ਹੋਈ, ਔਰ ਬਹਾਲ ਨਹੀਂ ਹੋਈ ਪਹਿਲਾਂ ਦੀ ਤਰ੍ਹਾਂ ਹੀ ਹੈ, ਕੇਵਲ ਔਰ ਕੇਵਲ ਜਿਹੜੇ ਭਰਮ ਜਾਂ ਸ਼ੰਕੇ ਜਿਹੜੇ ਪੈਦਾ ਕੀਤੇ ਗਏ ਸਨ ਹਰੀਸ਼ ਰਾਵਤ ਵਰਗਾ ਇੱਕ ਜਿਹੜਾ ਸੀਨੀਅਰ ਲੀਡਰ ਆ ਉਹਦੇ ਬੋਲਾਂ ਤੋਂ, ਕਿਉਂਕਿ ਉਹ ਜ਼ਿਆਦਾ ਕਈ ਵਾਰੀ ਬੰਦਾ ਨਾ ਸ਼ਬਦ ਹੁੰਦਾ ਕਿ ਫੀਲਿੰਗ ਲੈ ਜਾਣੀ, ਉਹ ਸ਼ਾਇਦ ਫੀਲਿੰਗ ਜਿਹੜੀ ਹਰੀਸ਼ ਰਾਵਤ ਫੀਲਿੰਗ ਉਹ ਲੈ ਗਿਆ ਕਿ ਸ਼ਾਇਦ ਸੋਨੀਆ ਗਾਂਧੀ ਮੈਂ ਆ, ਮੈਂ ਹੀ ਸੁਪਰੀਮ ਹਾਂ। ਤਾਂ ਦੂਸਰੇ ਪਾਸੇ ਇਹ ਵੀ ਆ ਗੱਲ ਆ ਕਿ ਹਰੀਸ਼ ਰਾਵਤ ਦਾ ਜਿਹੜਾ ਝੁਕਾਅ ਹੈ ਹਮੇਸ਼ਾ ਕੈਪਟਨ ਅਮਰਿੰਦਰ ਸਿੰਘ ਵੱਲ ਰਿਹਾ ਹੈ, ਪਰ ਜਦੋਂ ਉਹ ਕਹਿੰਦੇ ਕਿ ਉਹ ਰਾਹੁਲ ਗਾਂਧੀ ਔਰ ਸੋਨੀਆ ਗਾਂਧੀ ਨੂੰ ਮਿਲਣ ਗਿਆ ਤਾਂ ਅੱਗੋਂ ਜਿਹੜੀ ਝਾੜ ਜਿਹੜੀ ਪਈ ਆ ਉੱਥੇ ਝਾੜ ਹਰੀਸ਼ ਰਾਵਤ ਦੀ ਚੰਗੀ ਹੋਈ ਹੈ, ਕਿ ਤੁਸੀਂ ਕੌਣ ਹੁੰਦੇ ਜੇ ਕਿ ਇਹੋ ਜਿਹਾ ਜਿਹੜੇ ਬਿਆਨ ਦੇਖੇ ਦੋਵੇਂ ਜਿਹੜੇ ਇੱਕ ਉਹਦੇ ਸੰਦਰਭ ਚ ਵੀ ਉਹਨਾਂ ਨੇ ਇਹ ਗੱਲ ਕਹੀ ਆ ਕਿ ਨਵਜੋਤ ਸਿੱਧੂ ਦਾ ਜਿਹੜਾ ਬਿਆਨ ਹੈ ਇੱਟ ਨਾਲ ਇੱਟ ਖੜਕਾਉਣੀ ਉਹ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਬਸਪਾ ਦੇ ਸੰਦਰਭ 'ਚ, ਭਾਜਪਾ ਦੇ ਸੰਦਰਭ 'ਚ ਉਹਨਾਂ ਨੇ ਇਹ ਗੱਲ ਕਹੀ ਕਿ ਉਹਨਾਂ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਜਾਵੇਗੀ। ਕਾਫੀ ਕੁਝ ਕਹਿਣ ਦਾ ਅਰਥ ਆ ਕਿ ਹਰੀਸ਼ ਰਾਵਤ ਆਪਣੇ ਬਿਆਨਾਂ ਤੋਂ ਬਚਦੇ ਹੋਏ ਨਜ਼ਰ ਆਏ ਔਰ ਆਪਣੀ ਸਥਿਤੀ ਨੂੰ ਉਹਨਾਂ ਨੇ ਸਾਂਭਣ ਦਾ ਯਤਨ ਕਰਦੇ ਹੋਇਆ ਬੜਾ ਜ਼ਬਰਦਸਤ ਜਿਹੜਾ ਯੂ ਟਰਨ ਉਹਨਾਂ ਨੇ ਲਿਆ ਸੁਖਵਿੰਦਰ ਜੀ। ਪਰ ਇਹਦੇ 'ਚ ਨਾਲ ਹੀ ਨਾਲ ਇਹ ਗੱਲ ਕਹਿ ਦਈਏ ਕਿ ਕਿਤੇ ਵੀ ਪੱਖ ਤੋਂ ਨਵਜੋਤ ਸਿੱਧੂ ਦੇ ਸੰਦਰਭ 'ਚ ਕੋਈ ਵੀ ਕਮਜ਼ੋਰੀ ਜਿਹੜੀ ਕਾਂਗਰਸ ਹਾਈ ਕਮਾਨ ਵੱਲੋਂ ਨਹੀਂ ਦਿਖਾਈ ਗਈ। ਹਾਂ, ਦੂਸਰੇ ਇਹ ਗੱਲ ਕਲੀਅਰ ਹੈ ਕਿ ਕੋਈ ਕਹਿੰਦੇ ਕਿ ਸਾਨੂੰ ਤਾਂ ਇਹੋ ਜਿਹਾ ਬੰਦਾ ਚਾਹੀਦਾ ਸੀ, ਇਹੋ ਜਿਹੇ ਅਗਰੈਸ਼ਨ ਵਾਲਾ ਬੰਦਾ ਚਾਹੀਦਾ ਸੀਗਾ, ਸੁਖਵਿੰਦਰ ਜੀ ਉਹਨਾਂ ਨੂੰ ਤਾਂ ਇਹ ਅਗਰੈਸ਼ਨ ਨਵਜੋਤ ਸਿੰਘ ਸਿੱਧੂ ਦਾ ਕਹਿੰਦੇ ਚੰਗਾ ਲੱਗਿਆ। ਜੇਕਰ ਉਹਨਾਂ ਨੂੰ ਇਹ ਚੰਗਾ ਲੱਗਾ ਤਾਂ ਤਾਂ ਹੀ ਕਾਂਗਰਸ ਹਾਈ ਕਮਾਨ ਨੇ ਕੈਪਟਨ ਅਮਰਿੰਦਰ ਸਿੰਘ ਵਰਗੇ ਜਿਹੜੇ ਮਤਲਬ
ਧਾਕੜ ਨੇਤਾ ਨੇ ਉਹਦਾ ਵਿਰੋਧ ਦੇ ਨਜ਼ਰ ਅੰਦਾਜ਼ ਕਰਕੇ ਨਵਜੋਤ ਸਿੱਧੂ ਨੂੰ ਜੇਕਰ ਪੰਜਾਬ ਸੂਬਾ ਕਾਂਗਰਸ ਦੀ ਪ੍ਰਧਾਨਗੀ ਸੌਂਪੀ ਹੈ ਤਾਂ ਕੁਝ ਸੋਚ ਕੇ ਸੌਂਪੀ ਹੈ ਤੇ ਅੱਜ ਵੀ ਹਾਈਕਮਾਨ ਉਹਦੇ ਉੱਤੇ ਯਕੀਨ ਕਰਦੀ ਆ ਔਰ ਉਹਦੀ ਹਰ ਗੱਲ ਨੂੰ ਗੰਭੀਰਤਾ ਨਾਲ ਲਿਆ ਜਾਂਦਾ ਤੇ ਦੂਜੇ ਪਾਸੇ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਹੁਣੀ ਆ ਡਿਨਰ ਡਿਪਲੋਮੇਸੀ ਚੱਲ ਰਹੀ ਜਾਂ ਲੰਚ ਡਿਪਲੋਮੇਸੀ ਉਹਨਾਂ ਵੱਲੋਂ ਸ਼ੁਰੂ ਕੀਤੀ ਜਾਣੀ ਆ ਜਾਂ ਹੋ ਸਕਦੀ ਕਿ ਅਗਲੇ ਹਫ਼ਤੇ ਦੇ ਵਿੱਚ ਵੀ ਕੁਝ ਹੋ ਜਾਵੇ ਇਹੋ ਜਿਹੇ ਉਹ ਕੇਵਲ ਔਰ ਕੇਵਲ ਆਪਣੇ ਉਹ ਸ਼ਕਤੀ ਪ੍ਰਦਰਸ਼ਨ ਨੇ ਜਿਹੜੇ ਕੀਤੇ ਜਾ ਰਹੇ ਨੇ ਔਰ ਆਪਣੇ ਮਾਹੌਲ ਨੂੰ ਜਿਹੜੀ ਸਥਿਤੀ ਆ ਉਹ ਇਹ ਦਰਸਾਉਣ ਦਾ ਯਤਨ ਕੀਤਾ ਜਾ ਰਿਹਾ ਕਿ ਨਹੀਂ ਅਜੇ ਮੈਂ ਮੈਦਾਨ ਦੇ ਵਿੱਚ ਹੈਗਾ ਔਰ ਮੇਰੇ ਨਾਲ ਇੱਕ ਜ਼ਬਰਦਸਤ ਧੜਾ ਜਿਹੜਾ ਉਹ ਮੌਜੂਦ ਹੈਗਾ ਬਾਕੀ ਜਿਹੜੀਆਂ ਸਥਿਤੀਆਂ ਨੇ ਇਹ ਕੇਵਲ ਉਹ ਕੇਵਲ ਕੈਪਟਨ ਅਮਰਿੰਦਰ ਸਿੰਘ ਹੋਣਾ ਵੱਲੋਂ ਆਪਣਾ ਪ੍ਰਦਰਸ਼ਨ ਕਰਨ ਤੱਕ ਹੀ ਸੀਮਤ ਹੈ ਜਦੋਂ ਕਿ ਦੂਜੇ ਪਾਸੇ ਨਵਜੋਤ ਸਿੱਧੂ ਪੂਰਨ ਤੌਰ ਤੇ ਅੱਜ ਵੀ ਉਹਨਾਂ ਅਸੂਲਾਂ ਤੇ ਉਹਨਾਂ ਮੁੱਦਿਆਂ ਤੇ ਪੂਰਨ ਤੌਰ ਤੇ ਖੜਾ ਆ ਜਿਹਨਾਂ ਮੁੱਦਿਆਂ ਨੂੰ ਲੈ ਕੇ ਉਸਨੇ ਪੰਜਾਬ ਦੇ ਮੁੱਖ ਮੰਤਰੀ ਨਾਲ ਇੱਕ ਜੰਗ ਦੀ ਸ਼ੁਰੂਆਤ ਕੀਤੀ ਔਰ ਜੰਗ ਦੀ ਸ਼ੁਰੂਆਤ ਕਰਦਿਆਂ ਕਰਦਿਆਂ ਉਹ ਕਿੱਥੋਂ ਤੱਕ ਪਹੁੰਚੇ ਉਹ ਪਿੱਛੇ ਹਟੇ ਨਹੀਂ ਉਹ ਅੱਜ ਵੀ ਉਹਨਾਂ ਮੁੱਦਿਆਂ ਨੂੰ ਲੈ ਕੇ ਕੈਪਟਨ ਅਮਰਿੰਦਰ ਸਿੰਘ ਨੂੰ ਅਕਸਰ ਘੇਰਦੇ ਨੇ ਚਾਹੇ ਉਹ ਬਿਜਲੀ ਬਿੱਲਾਂ ਦਾ ਮੁੱਦਾ ਹੋਵੇ ਚਾਹੇ ਬੇਅਦਬੀ ਦਾ ਮੁੱਦਾ ਹੋਵੇ ਚਾਹੇ ਡਰੱਗ ਦਾ ਮੁੱਦਾ ਹੋਵੇ ਔਰ ਕਦੇ ਵੀ ਕਾਂਗਰਸ ਹਾਈਕਮਾਨ ਨੇ ਕਦੇ ਵੀ ਉਹਨਾਂ ਨੂੰ ਇਸ ਗੱਲ ਉੱਤੇ ਡਾਂਟਿਆ ਨਹੀਂ ਜਾਂ ਪੁੱਛਗਿੱਛ ਨਹੀਂ ਕੀਤੀ ਜਿਸ ਤਰੀਕੇ ਨਾਲ ਮਨੀਸ਼ ਤਿਵਾੜੀ ਕੱਲ੍ਹ ਕਹਿ ਰਹੇ ਸੀ ਉਹ ਜਿਸ ਤਰੀਕੇ ਨਾਲ ਉਹਨੇ ਸ਼ੇਅਰ ਬੋਲ ਕੇ ਜਿਹੜੀ ਸਥਿਤੀ ਨੂੰ ਬਿਆਨ ਕੀਤਾ ਕਹਿੰਦਾ ਤਾਂ ਅਰਥ ਇਹੋ ਸੀ ਮਨੀਸ਼ ਤਿਵਾੜੀ ਹੋਇਆ ਜਾਂ ਰਵਨੀਤ ਬਿੱਟੂ ਹੋਣੀ ਹੋਈ ਜਿਹੜੇ ਕੈਪਟਨ ਕਿੰਬਦ ਨੇ ਕਿ ਜੇਕਰ ਨਵਜੋਤ ਸਿੱਧੂ ਇਹੋ ਜਿਹੇ ਬਿਆਨ ਕਰਦਾ ਤਾਂ ਉਹਦੀ ਪੁੱਛਗਿੱਛ ਹੋਣੀ ਉਹਨੂੰ ਨੋਟਸ ਹੋਣਾ ਚਾਹੀਦਾ ਪਰ ਨੋਟਸ ਅਗਲੇ ਬੰਦੇ ਵੱਲ ਵੇਖ ਕੇ ਦਿੰਦੇ ਨੇ ਕਿ ਜਿਹੜਾ ਬੰਦਾ ਠੀਕ ਗੱਲ ਕਰ ਰਿਹਾ ਠੀਕ ਕੰਮ ਕਰ ਰਿਹਾ ਉਹਨੂੰ ਨੋਟਸ ਕਰਦਾ ਦਿੱਤਾ ਜਾਵੇ ਸੋ ਇੰਨਾ ਹੀ ਕਾਫੀ ਆ ਇਹ ਅਸਲ 'ਚ ਗੱਲ ਇਹ ਕੱਲ੍ਹ ਵੀ ਪ੍ਰੋਗਰਾਮਾਂ ਦੇ ਵਿੱਚ ਗੱਲ ਕਰਕੇ ਹਟੇ ਆ ਇੱਕ ਤਾਂ ਹਰੀਸ਼ ਰਾਵਤ ਦੇ ਬਿਆਨਾਂ ਨੂੰ ਜਦੋਂ ਆਪਾਂ ਪਹਿਲਾਂ ਗੱਲਾਂ ਕਹਿ ਰਹੇ ਸੀਗੇ ਕਿ ਜਦੋਂ ਹਰੀਸ਼ ਰਾਵਤ ਆਪਣੇ ਤੌਰ ਤੇ ਬਿਆਨ ਦਿੰਦੇ ਨੇ ਤਾਂ ਉਹਦੇ ਬਿਆਨਾਂ ਨੂੰ ਕੋਈ ਬਹੁਤੀ ਤਰਜੀਹ ਨਹੀਂ ਦਿੱਤੀ ਜਾਂਦੀ ਤੇ ਜਦੋਂ ਹਰੀਸ਼ ਰਾਵਤ ਅੰਦਰ ਮੁਲਾਕਾਤ ਕਰਕੇ ਆਉਂਦੇ ਨੇ ਫਿਰ ਜਦੋਂ ਝਾੜ ਖਾ ਕੇ ਆਉਂਦੇ ਨੇ ਫਿਰ ਉਹ ਉਹਨਾਂ ਦੀ ਲੈ ਜਿਹੜੀ ਉਹ ਸੈੱਟ ਹੋ ਜਾਂਦੀ ਹੈ ਬਿਲਕੁਲ ਕਿਉਂਕਿ ਹਰੀਸ਼ ਰਾਵਤ ਦਾ ਆਪਣਾ ਜਿਹੜਾ ਇੰਟਰਸਟ ਆ ਦਿਲਚਸਪੀ ਜਿਹੜੀ ਆ ਉਹ ਪੰਜਾਬ ਮਸਲਿਆਂ ਦੇ ਵਿੱਚ ਘਟਦੀ ਜਾ ਰਹੀ ਆ ਕਿਉਂਕਿ ਉਹਨਾਂ ਨੂੰ ਉਸਦਾ ਖੜਦੀ ਉਹਨਾਂ ਤੇ ਕਈ ਤਰੀਕੇ ਦੇ ਇਲਜ਼ਾਮ ਵੀ ਲੱਗੇ ਨੇ ਦਬੀ ਆਵਾਜ਼ ਦੇ ਵਿੱਚ ਗੱਲਾਂ ਚੱਲ ਰਹੀਆਂ ਨੇ ਕਿ ਕੈਪਟਨ ਅਮਰਿੰਦਰ ਸਿੰਘ ਦਾ ਜਿਸ ਤਰੀਕੇ ਦੇ ਨਾਲ ਕੁਝ ਬੰਦੇ ਇਹ ਵੀ ਗੱਲਾਂ ਕਹਿ ਰਹੇ ਆ ਕਿ ਪੰਜਾਬ ਕਾਂਗਰਸ ਜਿਹੜੇ ਇੰਚਾਰਜ ਲੱਗਦੇ ਆ ਉਹ ਤਾਂ ਲੁੱਟ ਕੇ ਲੈ ਜਾਂਦੇ ਆ ਕਿਸ ਤਰੀਕੇ ਦੇ ਨਾਲ ਲੁੱਟ ਕੇ ਲੈ ਕੇ ਜਾਂਦੇ ਆ ਆਸ਼ਾ ਕੁਮਾਰੀ ਬਾਰੇ ਵੀ ਪਤਾ ਲੋਕਾਂ ਨੂੰ ਕਿ ਕੈਪਟਨ ਕੈਂਪ ਦੇ ਨਾਲ ਜਾ ਕੇ ਕਿਉਂ ਮਿਲ ਗਈ ਸੀ ਜਦਕਿ ਉਹਨਾਂ ਨੂੰ ਜਿਹੜਾ ਨਿਰਪੱਖ ਤੌਰ ਤੇ ਕੰਮ ਕਰਨਾ ਚਾਹੀਦਾ ਸੀ ਪੰਜਾਬ ਕਾਂਗਰਸ ਦੇ ਅੰਦਰ ਉੱਥੇ ਹਰੀਸ਼ ਰਾਵਤ ਤੇ ਵੀ ਇਹੋ ਜਿਹੇ ਇਲਜ਼ਾਮ ਲੱਗ ਗਿਆ ਕਿ ਕੈਪਟਨ ਧੜੇ ਦਾ ਥੋੜਾ ਜਿਹਾ ਜ਼ਿਆਦਾ ਸਾਥ ਦੇ ਰਹੇ ਆ ਤੇ ਕਿਉਂ ਸਾਥ ਦੇ ਰਹੇ ਆ ਉਹ ਵੀ ਗੱਲਾਂ ਕਈ ਤਰੀਕੇ ਦੀਆਂ ਅੱਜ ਕੱਲ੍ਹ ਸਾਹਮਣੇ ਆ ਰਹੀਆਂ ਨੇ ਉਹ ਸਾਰੀਆਂ ਗੱਲਾਂ ਮਿਲਾ ਕੇ ਤਾਂ ਕੱਲ੍ਹ ਮੈਂ ਸੁਖਜਿੰਦਰ ਸਿੰਘ ਰੰਧਾਵਾ ਦਾ ਵੀ ਬਿਆਨ ਸੁਣ ਰਿਹਾ ਸੀ ਉਹ ਕਹਿੰਦੇ ਕਿ ਜਿਹੜੇ ਰਾਵਤ ਸਾਹਿਬ ਨੇ ਉਹ ਤਾਂ ਬਿਆਨ ਦੇ ਦਿੰਦੇ ਆ ਕੋਈ ਗੱਲ ਨਹੀਂ ਏਡੀ ਨਹੀਂ ਕੋਈ ਗੱਲ ਉਹਨਾਂ ਦੇ ਬਿਆਨਾਂ ਬੂਨਾਂ ਨੂੰ ਕੋਈ ਚੱਕਰ ਨਹੀਂ ਏਡੀ ਉਹ ਬਿਆਨ ਦੇ ਦਿੰਦੇ ਹੁੰਦੇ ਕਹਿੰਦੇ ਬਿਲਕੁਲ ਆ ਜਿਹੜੇ ਸੁਖਜਿੰਦਰ ਰੰਧਾਵਾ ਜਾਂ ਹਰੀਸ਼ ਰਾਵਤ ਦੇ ਬਿਆਨਾਂ ਦੀ ਜੇਕਰ ਗੱਲ ਕਰੀਏ ਤਾਂ ਹਰੀਸ਼ ਰਾਵਤ ਬਿਲਕੁਲ ਤੁਸੀਂ ਠੀਕ ਤਰੀਕੇ ਨਾਲ ਉਹਦੀ ਸਥਿਤੀ ਨੂੰ ਬਿਆਨ ਕਰ ਰਹੇ ਜੇ ਤੇ ਉਹਦੇ ਬਿਆਨਾਂ ਨੂੰ ਕੋਈ ਵੀ ਵਿਅਕਤੀ ਗੰਭੀਰਤਾ ਨਾਲ ਨਾ ਲੈਂਦਾ ਕਿਉਂਕਿ ਉਹਦਾ ਇੰਟਰਸਟ ਜਿਹੜਾ ਉਹ ਪੰਜਾਬ ਤੋਂ ਵਿੱਚੋਂ ਘੱਟ ਚੁੱਕਾ ਨੰਬਰ 2 ਪੰਜਾਬ ਦੇ ਪ੍ਰਤੀ ਜਿਹੜੀ ਉਹਦੀ ਡਿਊਟੀ ਲਗਾਈ ਗਈ ਸੀ ਉਹ ਡਿਊਟੀ ਉਹਨੇ ਪੂਰਨ ਤੌਰ ਤੇ ਨਿਭਾਈ ਨਹੀਂ ਉਹਨੇ ਆਪ ਕਿਹਾ ਕਿ ਮੇਰਾ ਮੈਂ ਗਿਆ ਤਾਂ ਦੋਵਾਂ ਨੇਤਾਵਾਂ ਨੂੰ ਇਕੱਠੇ ਕਰਨ ਸਾਂ ਮੈਂ ਉਹਨੂੰ ਵੀ ਚਾਹ ਪੀਤੀ ਉਧਰੋਂ ਵੀ ਚਾਹ ਪੀਤੀ ਪਰ ਮੈਂ ਉਹਨਾਂ ਨੂੰ ਇਕੱਠੇ ਕਰਨ ਦੇ ਵਿੱਚ ਉਹਨਾਂ ਦੇ ਕਾਫੀ ਮਨ ਮਟਾਵ ਖਤਮ ਕਰ ਚ ਮੈਂ ਕਾਫੀ ਹੱਦ ਸਫਲ ਹੋ ਗਿਆ ਹੁਣ ਮੈਂ ਰਾਹੁਲ ਗਾਂਧੀ ਦੇ ਕਹਿਣ ਤੇ ਦੁਬਾਰਾ ਜਾ ਰਿਹਾ ਹੁਣ ਮੈਂ ਇਕੱਠਿਆਂ ਕਰ ਦੂੰਗਾ ਇਸ ਗੱਲ 'ਚ ਇਹੋ ਜਿਹੇ ਬਿਆਨ ਹੁਣ ਉਹਦੀ ਜਿਹੜੀ ਸਥਿਤੀ ਆ ਹੁਣ ਉਹਦੀ ਸੁਰ ਵੀ ਬਦਲੀ ਆ ਅਤੇ ਸੋਚ ਵੀ ਬਦਲੀ ਆ ਕਹਿਣ ਦਾ ਅਰਥ ਇਹ ਆ ਕਿ ਬੇਸ਼ੱਕ ਹਰੀਸ਼ ਰਾਵਤ ਕੋਈ ਵੀ ਬਿਆਨ ਦੇ ਕੇ ਪੰਜਾਬ ਦੀ ਰਾਜਨੀਤਿਕ ਸਿਆਸੀ ਗਲਿਆਰਾਂ 'ਚ ਉਹਨੇ ਇੱਕ ਅਜਿਹੀ ਸਥਿਤੀ ਨੂੰ ਪੈਦਾ ਤਾਂ ਜ਼ਰੂਰ ਕੀਤਾ ਕਿ ਜਿਹੜੀ ਅਸੀਂ ਕਹਿ ਸਕਦੇ ਕਿ ਆਪਸੀ ਲੜਾਈ ਪਰ ਅਸਲ ਦੇ ਵਿੱਚ ਅਜਿਹੀ ਲੜਾਈ ਨਾ ਤਾਂ ਕਾਂਗਰਸ ਹਾਈਕਮਾਨ ਦੀਆਂ ਨਜ਼ਰਾਂ ਵਿੱਚ ਹੈਗੀ ਆ ਨਾ ਪੰਜਾਬ ਦੇ ਇਹਨਾਂ ਨੇਤਾਵਾਂ ਦੇ ਵਿੱਚ ਹੈਗੀ ਆ ਇਹ ਕੇਵਲੋ ਕੇਵਲ ਅਸੀਂ ਕਹਿ ਸਕਦੇ ਕਿ ਹਰੀਸ਼ ਰਾਵਤ ਆਪਣੀ ਉਹ ਚੀਜ਼ ਨੂੰ ਪੇਸ਼ ਕਰਨ ਵਾਸਤੇ ਇਹੋ ਜਿਹੇ ਕੁਝ ਬੋਲ ਗਿਆ ਕਈ ਕਿਉਂਕਿ ਤੁਹਾਨੂੰ ਪਤਾ ਹੋਣਾ ਕਿਉਂਕਿ ਸਾਡੇ ਜਿਹੜੇ ਨੇਤਾ ਨੇ ਕਈ ਵਾਰੀ ਭਾਵਕ ਹੋਏ ਕਈ ਵਾਰੀ ਇਹੋ ਜਿਹੇ ਬਿਆਨ ਦੇ ਜਾਂਦੇ ਆ ਹਾਂਜੀ ਮੈਂ ਕੁਝ ਨਹੀਂ ਕਰ ਸਕਦਾ ਜੀ ਇਸ ਤਰ੍ਹਾਂ ਹੋ ਸਕਦਾ ਉਹ ਹੋ ਸਕਦਾ ਜੇ ਹੋ ਸਕਦਾ ਇਹ ਕੈਪਟਨ ਅਮਰਿੰਦਰ ਸਿੰਘ ਹੋਣੀ ਹੋਣਗੇ ਹਰੀਸ਼ ਰਾਵਤ ਤੇ ਤਾਂ ਇਹ ਵੀ ਬਿਆਨ ਲੱਗਾ ਸੀ ਦੋਸ਼ ਲੱਗਾ ਸੀ ਪਿਛਲੀ ਵਾਰੀ ਕਿ ਇਹ ਕਾਫੀ ਮਾਲ ਮੱਤਾ ਜਿਹੜਾ ਲੈ ਕੇ ਕੈਪਟਨ ਧੜੇ ਕੋਲ ਜਾ ਕੇ ਜਦੋਂ ਨਵਜੋਤ ਸਿੱਧੂ ਔਰ ਕੈਪਟਨ ਵਾਦ ਵਿਵਾਦ ਪੂਰੀ ਜ਼ੋਰਾਂ 'ਤੇ ਸੀ ਤਾਂ ਉਸ ਵਕਤ ਇਹ ਵੀ ਪਤਾ ਲੱਗਾ ਸੀ ਕਿ ਹਰੀਸ਼ ਰਾਵਤ ਹੋਣੀ ਕਿਸ ਤਰੀਕੇ ਨਾਲ ਦੂਜੇ ਪਾਸਿਓਂ ਮਾਲੀ ਜਿਹੜੀ ਸਹਾਇਤਾ ਲੈ ਕੇ ਕਿਸ ਤਰੀਕੇ ਨਾਲ ਦੂਜੇ ਪਾਸੇ ਭੁਗਤੇ ਨੇ ਸੋ ਪੂਰਨ ਤੌਰ ਤੇ ਇਹੋ ਗੱਲਾਂ ਤੁਹਾਡੇ ਸਾਹਮਣੇ ਦਰਸ਼ਕਾਂ ਦੇ ਸਾਹਮਣੇ ਹਨ ਕਿ ਹਰੀਸ਼ ਰਾਵਤ ਦੇ ਜਿਹੜੇ ਬਿਆਨ ਨੇ ਹੁਣ ਉਹਦੀ ਸੋਚ ਤੇ ਸੁਰ ਜਿਹੜੀ ਪੂਰਨ ਤੌਰ ਤੇ ਬਦਲੀ ਆ ਉਹਨੇ ਯੂ ਟਰਨ ਲਿਆ ਔਰ ਯੂ ਟਰਨ ਉਹਨੇ ਉਦੋਂ ਲਿਆ ਜਦੋਂ ਕਾਂਗਰਸ ਹਾਈਕਮਾਨ ਕੋਲੋਂ ਉਹਨੂੰ ਝਾੜ ਪਈ ਆ ਉਹ ਗਿਆ ਇਹ ਕਹਿਣ ਸੀ ਕਿ ਭਾਈ ਸਾਹਿਬ ਮੈਨੂੰ ਹੁਣ ਮੁਕਤ ਕਰ ਦਿਓ ਮੈਂ ਪੰਜਾਬ ਦੀ ਜਿਹੜੀ ਇੰਚਾਰਜੀ ਛੱਡਣ ਨੂੰ ਫਿਰਦਾ ਮੈਂ ਇੰਚਾਰਜੀ ਸਾਂਭ ਨਹੀਂ ਸਕਦਾ
पर जो उ गया कांग्रेस आए राहुल गांधी मीटिंग हुई, राहुल गांधी ने कहा कि ठीक है इस मुद्दे से विचार वटांदरा बाद करेंगे, पहले जी ड्यूटी लाई गई पहला वह निबेड़ो तो उन्होंने ठीक करो, तो ये जो पंजाब के विचकार जो एक सियासी खला जो पैदा किया भरन की जिम्मेवारी भी थोड़ी है। सो इस करके हरीश रावत जरा आ रहा और नवजोत सिद्धू के संदर्भ में जी सोच और सुर जी बदली है वह सिर्फ इस करके बदली है कि कांग्रेस हाईकमान वालों झाड़ झंब जी की गई, क्योंकि नवजोत सिद्धू जो पंजाब प्रदेश कांग्रेस कमेटी का प्रधान है तो वह प्रधान नहीं है, वह केवल और केवल कांग्रेस हाईकमान सिद्धू के रूप के रखी जा रही है। तो जे वो रखी जा रही है तो उन्होंने रखी जा रही नज़र ने पूर्ण जी रिपोर्ट है वह हाईकमान उसने पेश करनी है, और जेकर वह रिपोर्ट पेश करेगा ठीक रिपोर्ट पेश करेगा और हाईकमान उस उत्ते विश्वास करती तो यह तो यो सिटा है, तो ही हाईकमान हर न विरोध में जो नवजोत सिद्धू के प्रसंग किया जाता उसको नज़रअंदाज करती है और पूर्ण तौर पर जी ताकत जी दी है। मैं एक गल होर कहता कि जो मंत्री जिहड़े गए थे जेकर ये मंत्री चाहे तृप्त रजिंद्र सिंह बाजवा हो, सुखजिंद्र सिंह रंधावा हो, चरणजीत सिंह चन्नी हो, भी नवजोत हरीश रावत ने गल कही कहते कि ये मंत्री इतने वेखो सुखजिंद सुखविंदर जी बड़ी हैरानगी हुई कि जदों ये मंत्री इतों जाण लगे तो किस तरीके मुद्दों की गल करके गए, अं मुख्यमंत्री रह नहीं देना, अं लोगों च किवें जाना आ, फलान हो जाना, ढिंगड़ा हो जाना, असि मुख्यमंत्री बदल देना, सानू ये नहीं चाहिए। तो रीस की जा रही थी ना ਵੇ ਉਹਨਾਂ ਨੂੰ ਐਂ ਲੱਗਦਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਬੋਲ ਕੇ ਤਾਂ ਹੋਰ ਬਹੁਤ ਸਾਰੀਆਂ ਗੱਲਾਂ ਨਵਜੋਤ ਸਿੰਘ ਸਿੱਧੂ ਨੇ ਕਰਕੇ ਲੋਕਾਂ ਦੇ ਵਿੱਚ ਆਪਣਾ ਜਿਹੜਾ ਅਕਸ ਹੋਰ ਵੀ ਵੱਡਾ ਕਰ ਲਿਆ, ਹੋਰ ਵੀ ਜਿਹੜਾ ਉੱਚਾ ਕਰ ਲਿਆ, ਉਹਨੂੰ ਲੈ ਕੇ ਜਿਹੜਾ ਉਹਨਾਂ ਨੂੰ ਐਂ ਦੱਸ ਸੀਗਾ ਵੀ ਅਸੀਂ ਵੀ ਇਦਾਂ ਕਰ ਕਰਕੇ ਜਿਹੜਾ ਤੇ ਉਹ ਲੋਕਾਂ ਦੇ ਨਜ਼ਰਾਂ ਦੇ ਵਿੱਚ ਚੰਗੇ ਬਣ ਜੀਏ। बिल्कुल लोगों के नजर से चंगे बन गए, बहुत वधिया लोग भी उधर सोचण लग पए पता नहीं शाम तक इन्होंने राजा ढालना जाके पता नहीं की कर देना, तो जो पता लगा तो उत्थे जाके हरीश रावत को इन मंत्रियों ने यह फरियाद की कि महाराज सानू पता लगा कि सानू उन्हें कैबिनेट विचों बाहर का रस्ता विखा देना, दसो अं की करिए साडा गुजारा नहीं है। तो हरीश रावत कहता कि मैं उन्होंने हौसला देता कि कोई भी जिही कार्रवाई तेरे खिलाफ नहीं होगी, इस गल की गरंटी मैं दिना कैप्टन अमरिंदर सिंह उन्होंने मैं कह दिता। हुण तुसीं सुखविंदर जी वेखो कि इन्हां लोगों के फिर चेहरे जिहड़े ने वो किहो जिहे ने, फिर जेकर कांग्रेस हाईकमान इन्हां नूं पट्ठे नहीं पाउंदी तां केवल इसे करके नहीं पाउंदी, इन्हां दा दोगला चेहरा वह सामने आउंदा, इह भावें दो वारी जन्म लैणन भावें तीन वारी जन्म लैणन ये फिर नवजोत सिद्धू वर्गे नहीं बन सकते, चाहे वह कैप्टन अमरिंदर सिंह धड़े के कैंप के हो, चाहे नवजोत सिद्धू धड़े के अपने ये अपने व्यक्ति हो, जिहड़े बंदे बाहर आ के कुछ तो अंदर जाके कुछ करते हैं वो फिर उतों तक ही उन्होंने राजनीतिक जीवन उतों तक ही, जिस तरह अं कहने कि केवल और केवल सियासी जीवन रह जाता, लोग नायक नहीं बन सकते, लोग नायक बनने वास्ते जरूरी है कि तुम वह जहाँ काम करो जो नवजोत सिद्धू करता, ठीक है कुर्सी मिलती है नहीं मिलती ना मिले, मैं जो बोलना मैं करना वो एडे तगड़े पद पर से उन्हें यही गल कही कि मैं दर्शनी घोड़ा बनने वास्ते तैयार नहीं, जेकर मैं फैसले ही नहीं लैने देने वो प्यार काम है वो भी छड़न तैयार हाँ। इतने कोई बंदा एमएलए शिप नहीं छड़ता, वो जेकर बंद ने राज्यसभा के मैंबर साहब छड़ी और हुण भी उस अपने अहदे नूं एक जिम्मेवारी नाल निभा रहा, ना कि वो उत्ते निर्भर आ, ना कि वो उत्ते डिपेंड हो के किसी किस्म की कोई कमजोरी विखा रहा। सो इन्हां मंत्रियों की कहनी ते कथनी च किस तरीके का अंतर आ पंजाब के लोगों ने वेख लिया, तो उ कहनी कथनी जी कैप्टन अमरिंदर सिंह के संदर्भ में वेखी जा सकती है। सो लोगों को यह फैसला करना पड़ेगा कि हाईकमान इस वे कि पिछले खलोती है, तो किस तरीके खलोती है, अं 2022 दी चोणां दे विच किस चेहरे को मुख्यमंत्री के रूप के पंजाब के वेखना, ये फैसला लोगों ने हुण भी कर लिया, तो 2022 तक की चोणां तक करद करद ये परिपक्व बोर जी नवजोत सिद्धू के चेहरे उत्ते जरूर लग जाएगी। जी सुखविंदर जी हम की लगता है कि आप दर्शकों सौखे तरीके समझा दिए कि निचोड़ की है, निचोड़ किस तरीके हाईकमान जिस तरीके मीटिंग की है, तो मीटिंग जिस तरीके समझाया बुझाया झिड़किया जाए आप शब्द वरतीए कि किस तरी बाहर आके जिस तरीके उन्होंने वालों बयान बदले गए हैं, तो की लगता है कि निचोड़ की निकलता है कि मुख्यमंत्री का चेहरा से अगवाई फिर नवजोत सिंह सिद्धू की होगी, जो हरीश रावत खुद भी कह रहे हैं। बिल्कुल ये तो कोई धोराबाई नहीं कह जाती है, ये पूर्ण तौर पर पूर्ण साफ कंध से लगा शीशा जरा वो साफ दस रहा है कि हाईकमान की चाहती है, जो हाईकमान ने की सोच के नवजोत सिद्धू पंजाब सूबा कांग्रेस प्रधान जरा सौंपया। 2022 दी चोणां तक कैप्टन अमरिंदर सिंह होणी मुख्यमंत्री रहणगे, पर जिहड़ियां 2022 दी चोणां ने वह नवजोत सिद्धू की अगवाई दे विच लड़ियां जाणगियां, टिकटां की वंड जिहड़ी आ नवजोत सिद्धू करेगा, और 2022 तो बाद जेकर कांग्रेस पार्टी जित प्राप्त करती है तो मुख्यमंत्री का चेहरा जरा नवजोत सिद्धू होगा, यह गल यकीन तौर पर असं अपने दर्शकों
कान ते लगे शीशे दे रूप दे विच साफ और स्पष्ट दस रहे कि जिस तरीके दीआं स्थितियां बणीआं ने ते जिस तरीके नाल कांग्रेस हाई कमान नवजोत सिद्धू दी पिट ते खलोती है, बेशक कैप्टन तड़ा जो मर्जी कही जाए बड़ी वधिया गल सी कि जिस तरीके नाल गल की कि 58 या 62 हुंदा इक साथ लई ਤਾਂ ਸੋਸ਼ਲ ਮੀਡੀਆ ਤੇ ਇਹ ਗੱਲ ਚੱਲਣ ਡੀ ਕਿ ਜੇ 73 ਜਿੰਦਰਾ ਬਾਜਵਾ ਵੀ ਲੰਚ ਸਾਦਾ ਜਾਂ ਡਿਨਰ ਸਾਦਾ ਤਾਂ 60 ਬੰਦੇ ਉਹਦਾ ਵੀ ਆ ਜਾਣੇ ਅਸਲ ਮਤਲਬ ਤੇ ਉਦੋਂ ਲੱਗਣਾ ਕਿ ਜਦੋਂ ਕੋਡ ਆਫ ਕੰਡਕਟ ਲਾਗੂ ਹੁੰਦਾ ਫਿਰ ਪਤਾ ਲੱਗੇਗਾ ਕਿ ਕਿਹੜੇ ਮਗਰ ਕਿੰਨੇ ਵਿਅਕਤੀ ਨੇ ਤਾਂ ਉਸ ਸਮੇਂ ਤਾਂ ਮੁੱਖ ਮੰਤਰੀ ਦੀਆਂ ਸ਼ਕਤੀਆਂ ਜਿਹੜੀਆਂ ਨੇ ਕੇਵਲ ਸਾਈਨ ਤਾਂ ਕਰਿਆ ਜਾਣੀਆਂ ਤਾਂ ਅਸਲ ਸ਼ਕਤੀਆਂ ਫਿਰ ਪ੍ਰਧਾਨ ਕੋਲ ਹੋਣੀਆਂ ਟਿਕਟਾਂ ਦੀ ਵੰਡ ਜਿਹੜੀ ਪ੍ਰਧਾਨ ਨੂੰ ਪੁੱਛ ਕੇ ਹੋਣੀ ਹੈ ਤਾਂ 2022 ਦੀਆਂ ਜਿਹੜੀਆਂ ਚੋਣਾਂ ਹੋਣਗੀਆਂ ਉਹ ਇੱਕ ਫੈਸਲਾ ਕੋਲ ਲੜਾਈ ਹੋਵੇਗੀ ਨਵਜੋਤ ਸਿੱਧੂ ਦੇ ਭਵਿੱਖ ਨੂੰ ਅੱਗੇ ਵੇਖਣ ਵਾਲੀ ਜੇ ਕਾਂਗਰਸ ਪਾਰਟੀ ਜਿੱਤਦੀ ਆ ਤਾਂ ਮੁੱਖ ਮੰਤਰੀ ਦਾ ਚਿਹਰਾ ਜਿਹੜਾ ਉਹ ਨਵਜੋਤ ਸਿੰਘ ਸਿੱਧੂ ਹੋਣਗੇ ਇਹ ਗੱਲ ਯਕੀਨਨ ਹੈ ਬਿਲਕੁਲ ਤਾਂ ਤੁਸੀਂ ਅੰਕਿਤ ਸਾਹਿਬ ਤੁਹਾਡੇ ਇਸ ਪ੍ਰੋਗਰਾਮ ਦੇ ਵਿੱਚ ਜਿਹੜੇ ਇਸ ਅਹਿਮ ਮਸਲੇ ਤੇ ਬਸਰਨਾ ਗੱਲਬਾਤ ਕੀਤੀ ਹੈ ਤੁਹਾਡਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਜੀ ਤਾਂ ਇਹ ਸਾਹਿਬ ਪ੍ਰੋਫੈਸਰ ਮਨਜੀਤ ਸਿੰਘ ਅੰਕਿਤ ਸਾਹਿਬ ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਮੁੱਦੇ ਤੇ ਬਸਰਨਾ ਗੱਲਬਾਤ ਕੀਤੀ ਗਈ ਉਮੀਦ ਕਰਦੇ ਹਾਂ ਕਿ ਅੰਕਿਤ ਸਾਹਿਬ ਹੋਰਾਂ ਨਾਲ ਕੀਤੀ ਗੱਲਬਾਤ ਜਿਹੜੀ ਹੈ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ ਦੁਬਾਰਾ ਫਿਰ ਮਿਲਾਂਗੇ ਇਸ ਪ੍ਰੋਗਰਾਮ ਦੇ ਵਿੱਚ ਤਦ ਤੱਕ ਲਈ ਦਿਓ ਇਜਾਜ਼ਤ ਧੰਨਵਾਦ